घर विच चारे पासे खिलरियां इट्टां, टुटिया होया समान ते भन तोड़ दे निशान देख के अंदाजा तां तुसीं ला ही लिया होना कि इस थां दे उत्ते कोई जबरदस्त झड़प हुई होवेगी। जी हाँ, तुहाडी जानकारी लई दस दिंदे आ कि इत्थे आपस विच गुआंढी लड़े ने, लड़ाई दी जड़ बन गया गली विच पिया चिक्कड़, जिस तों बाद गुआंढियां ने एक दूजे उत्ते चिक्कड़ उछालना शुरू कर दिता। दरअसल एक नौजवान जो गुआंढियां दे घर जा रहा सी, अचानक उसका पैर चिक्कड़ उत्ते तिलक गया ते हथ पै गया गली चों लंघदी बिजली दी नीवी तार नूं। तार दे टुटदे सार ही शुरू होई तूं तूं मैं मैं, इन्नी वध गई कि गल इट्टा रोड़ियां उत्ते पुज गई। हालात कुछ अजिहे कर दिते जिवें निक्की मोटी लड़ाई नहीं सगों कोई वड्डी जंग हो के हटी होवे। अमृतसर दे खैराबाद होई इस लड़ाई दौरान एक धिर ने कहा कि बिजली दी तार टुट गई, जिस तों बाद गुआंढण ने गाली गलोच करनी शुरू कर दिती अते माहौल भख गया। ਭਾਜੀ ਮੇਰਾ ਨਾਂ ਸਰਵਣ ਸਿੰਘ ਹੈ, ਮੈਂ ਪਿੰਡ ਖਰਾਵਾਂ ਦਾ ਰਹਿਣ ਵਾਲਾ। ਭਾਜੀ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ। ਸਾਡੇ ਤਾਏ ਦਾ ਬੇਟਾ ਟੋਨਾ, ਉਹ ਇਹਨਾਂ ਦੇ ਘਰ ਜਾਣੀ ਕਿ ਆਇਆ ਸੀ ਰਾਤ ਨੂੰ, ਅਤੇ ਉਹ ਕਦੇ ਉਹਨੇ ਪੈਰ ਉਹਦਾ ਨਾ ਨਲ 'ਚ ਚਿੱਕੜ ਪਿਆ, ਚਿੱਕੜ ਬੜਾ ਆਇਆ ਹੈ, ਉਹ ਤਿਲਕ ਜਿਹੇ ਲੱਗਾ ਅਤੇ ਉਹਦਾ ਕਿਤੇ ਹੱਥ ਵੱਜਿਆ ਤਾਰ ਨੂੰ, ਜੇ ਤਾਰ ਨੂੰ ਹੱਥ ਵੱਜਿਆ ਤਾਂ ਤਾਰ ਗਈ ਏਡੇ ਗਏ। ਤਾਰਾਂ ਬੜੀਆਂ ਡਾਊਨ ਆ, ਉਹਦੇ ਵੈਸੇ ਤੁਰੇ ਜਾਂਦੇ ਜੰਗੀ ਗੱਲ 'ਚ ਪੈਣ ਵਾਲੀ ਗੱਲ ਆ। ਅਤੇ ਉਹ ਜਿਨ੍ਹਾਂ ਦੀ ਤਾਰ ਲੱਥੀ ਸੀ ਨਾ, ਸਾਹਮਣੇ ਘਰ ਆ ਬੀਬੀ ਸ਼ਿੰਦੋ ਸੁਰਿੰਦਰ ਕੌਰ ਆ, ਉਹਨੇ ਹਿਸਾਬ ਲਾ ਲਓ ਉਹਨੇ ਬਾਅਦ ਗਾਲ ਮੰਦਾ ਬੜਾ ਕਰਨਾ ਚਾਲੂ ਕਰਤਾ। ਜਦੋਂ ਗਾਲ ਮੰਦਾ ਕਰਨ ਦੀ ਤਾਂ ਫਿਰ ਉਹ ਤਾਂ ਆਪਣੇ ਘਰ ਚਲੇ ਗਿਆ ਟੋਨਾ, ਅਤੇ ਇਹਨੂੰ ਆਵਾਜ਼ ਮਾਰ ਕੇ ਉਹਨਾਂ ਘਰੋਂ, ਅਤੇ ਇਹਨੂੰ ਆਵਾਜ਼ ਮਾਰੀ ਵੀ ਸਾਡੀ ਜੰਗੀ ਤਾਰ ਲਾ ਤੀ, ਕਿਹੜੀ ਗੱਲ ਤੋਂ ਲਾਈ ਜੇ ਤੂੰ? ਇਹ ਕਹਿੰਦਾ ਚਲੋ ਬੀਬੀ ਜੇ ਲੱਥ ਗਈ ਨਾ ਮੈਂ ਲਵਾ ਦਿੰਦਾ ਵਾ। ਅਤੇ ਇਸੇ ਗੱਲ ਤੋਂ ਉਹਨਾਂ ਇਹਨੂੰ ਜੰਗੀ ਇਕੱਲੇ ਨੂੰ ਫੜ ਲਿਆ, ਅਤੇ ਇਹ ਦੋਵੇਂ ਪਿਓ ਪੁੱਤ ਘਰ ਹੀ, ਅਤੇ ਤੀਜਾ ਇਹਨਾਂ ਦਾ ਮੁੰਡਾ ਪੀਜ਼ਾ ਹੱਟ 'ਚ ਲੱਗਾ, ਅਤੇ ਦੂਜਾ ਜਿਹੜਾ ਵਾ ਇੱਕ ਗੋਆ ਬੈਠਾ। ਸਾਨੂੰ ਮਗਰ ਉਹਦੀ ਘਰ ਦੀ ਨੇ ਫੋਨ ਕੀਤਾ, ਜਦੋਂ ਮੈਂ ਭੱਜ ਗਿਆ ਹਾਂ ਅਤੇ ਇਹ ਬਿਹੋਸ਼ ਉਹਨਾਂ ਦੀ ਗਲੀ ਦੇ ਵਿੱਚ ਡਿੱਗਾ ਪਿਆ ਹੈ, ਬੂਹੇ ਦੇ ਵੜਦਿਆਂ ਸਾਰ ਇਹਦੇ ਇਹਦੇ ਇੱਟਾਂ ਤਿੰਨ ਜਣੇ ਡੇ ਮਾਰਨੇ। ਇੱਕ ਮੁੰਡਾ ਉੱਤੇ ਚੜ੍ਹਿਆ ਸੀ, ਉਹ ਸਣੀ ਹੈਗਾ ਸੀ, ਮੈਂ ਆਪਣੇ ਛੋਟੇ ਭਰਾ ਨੂੰ ਉਹਦੇ ਵੀ ਸਿਰ ਦਾ ਅਪਰੇਟ ਹੋਇਆ, ਉਦੋਂ ਮੈਂ ਆਪ ਬੜੇ ਜ਼ੋਰ ਨਾਲ ਬਚਾਇਆ। ਉਹਦੇ ਪਹਿਲਾਂ ਇੱਟ ਵੱਜਣ ਲੱਗੀ ਅਤੇ ਮੈਂ ਇਹਨੂੰ ਥੱਲੇ ਵੇਖਿਆ ਨਹੀਂ ਵੀ ਇਹ ਵੀ ਬੇਹੋਸ਼ ਪਿਆ। ਨਹੀਂ ਕੋਈ ਪਾਰਟੀ ਨਹੀਂ ਸਰ ਚੱਲਣ ਦੀ, ਨਾ ਜੇ ਪਾਰਟੀ ਹੁੰਦੀ ਤਾਂ ਅਸੀਂ ਨਾ ਉੱਥੇ ਹੁੰਦੇ, ਅਸੀਂ ਤਾਂ ਘਰੋਂ ਆਪਣੇ ਆਏ ਹਾਂ। ਕਿੰਨੀ ਮੀਲ ਤਾਂ ਸਾਡਾ ਘਰ ਹੈ ਸਰ, ਅਸੀਂ ਉੱਥੋਂ ਆਏ ਹਾਂ ਅਤੇ ਮੈਂ ਆਪਣੇ ਭਰਾ ਨੂੰ ਬਚਾਇਆ। ਮੈਂ ਦੂਜੀ ਗੱਲ ਮੈਂ ਦਵਾ ਦਵਾਈ ਨੂੰ ਉਸੇ ਵੇਲੇ ਹੋਸਪਿਟਲ ਲੈ ਆਉਂਦਾ, ਮਗਰ ਉਹ ਪਤਾ ਨਹੀਂ ਕੀ ਹੋਇਆ। ਕਹਿੰਦੇ ਵੀ ਸਾਡੇ ਘਰ ਦੇ ਅੰਦਰ ਦਾਖਲ ਹੋ ਗਏ ਟਾਰ ਰੋੜੇ ਮਾਰੇ। ਨਹੀਂ ਸਰ, ਕੋਈ ਇੱਦਾਂ ਦਾ ਮਲਕੀ ਹੋਇਆ ਨਹੀਂ, ਮੈਂ ਉਸੇ ਵੇਲੇ ਇਹਨੂੰ ਹੋਸਪਿਟਲ ਲੈ ਆਉਂਦਾ। ਕੰਡੀਸ਼ਨ ਸਰ ਹੁਣ ਇਹਨਾਂ ਦਾ ਨਾ ਮਲਕੀ ਕਲਾਊਡ ਇੱਕ ਆਇਆ ਵਾ, ਅਤੇ ਰਿਪੋਰਟ ਹੁਣ ਆਉਣੀ ਆ, ਹੋ ਸਕਦਾ ਮਾਰਾ ਸੁੱਖ ਰੱਖੇ ਵੈਸੇ ਤਾਂ ਠੀਕ ਹੋ ਜਾਏ, ਚੰਗੀ ਗੱਲ ਆ। ਨਹੀਂ ਇੱਕ ਫ੍ਰੈਕਚਰ ਇਹਦੇ ਅਤੇ ਆਪਣਾ ਓਪਰੇਟ ਹੋ ਸਕਦਾ ਇਹਦਾ, ਡਾਕਟਰਾਂ ਦੇ ਮੁਤਾਬਕ। ਮੰਗ ਸਰ ਹੁਣ ਇਨਸਾਫ ਹੋਣਾ ਚਾਹੀਦਾ, ਤੁਹਾਡੇ ਸਾਹਮਣੇ ਆ ਜਿਹਾ ਜੇ ਸੱਟ ਲੱਗੀ ਮੁੰਡੇ ਦੇ, ਨਹੀਂ ਕਿ ਜੇ ਤਕਰਾਰ ਨੂੰ ਕਰਕੇ ਜੇ ਤਾਰ ਦੀ ਗੱਲ ਹੀ, ਤਾਰ ਸਵੇਰੇ ਵੀ ਗੱਲ ਕਰ ਲੈਂਦੇ ਸਾਰੇ ਆਪਾਂ ਉੱਥੇ ਹੀ ਹਾਂ, ਅਤੇ ਇਹਨਾਂ ਕੋਈ ਗੱਲ ਨਹੀਂ ਕੀਤੀ ਅਤੇ ਮੁੰਡੇ ਦੇ ਸੱਟ ਲਾ ਤੀ। ਦੂਜੀ ਧਿਰ ਦੀਆਂ ਬੀਬੀਆਂ ਨੇ ਇਲਜ਼ਾਮ ਲਾਏ ਨੇ ਕਿ ਉਹਨਾਂ ਮਸਾਂ ਭੱਜ ਕੇ ਆਪਣੀ ਜਾਨ ਬਚਾਈ ਹੈ। ਕਰੀਬ 25-30 ਲੋਕਾਂ ਨੇ ਉਹਨਾਂ ਦੇ ਘਰ ਉੱਤੇ ਇੱਟਾਂ ਰੋੜੇ ਚਲਾ ਕੇ ਹਮਲਾ ਕਰ ਦਿੱਤਾ। ਕੀ ਨਾਮ ਜੀ ਤੁਹਾਡਾ? ਸੁਰਿੰਦਰ ਕੌਰ। ਕਿੱਥੋਂ ਰਹਿਣ ਵਾਲੇ ਹੋ? ਖੈਰਾਬਾਦ ਦੇ। ਕਿਹਨਾਂ ਨੇ ਕੀਤਾ ਤੁਹਾਡੇ ਘਰ 'ਚ ਹਮਲਾ? ਇਹ ਇਹਨਾਂ ਕਾਲੇ ਹੋਰਾਂ ਨੇ, ਠੰਡੂ ਹੋਰਾਂ ਨੇ, ਫਿੱਕੇ ਹੋਰਾਂ ਨੇ, ਅਤੇ ਟੋਨੇ ਹੋਰਾਂ ਨੇ, ਇਹ ਗੱਬਰ ਹੋਰਾਂ, ਇਹ ਸਾਰੇ ਪਰਿਵਾਰ ਨੇ ਰਲ ਕੇ ਸਾਡੇ 'ਤੇ ਹਮਲਾ ਕੀਤਾ। ਕਾਹਦੇ ਨਾਲ ਹਮਲਾ ਕੀਤਾ ਤੁਹਾਡੇ? ਹਥਿਆਰਾਂ ਨਾਲ, ਇੱਟੇ ਰੋੜਿਆਂ ਨਾਲ ਬੇਟਾ, ਕਿਤੇ ਸਾਡਾ ਜੀਣਾ ਆਰਾਮ ਕਰਤਾ। ਅਸੀਂ ਨਿਕਲਣ ਜੋਗੇ ਨਹੀਂ ਸੀ ਰਹੇ, ਅਤੇ ਆਪਣੀ ਜਾਨ ਬਚਾ ਕੇ ਮੁੰਡੇ ਮੇਰੇ ਭੱਜ ਗਏ, ਅਤੇ ਅਸੀਂ ਜਨਾਨੀਆਂ ਘੇਰੇ ਆ ਗਈਆਂ ਅੰਦਰ, ਅਤੇ ਅਸੀਂ ਮਾਹਾਂ ਹੀ ਬਚੀਆਂ। ਵੇਖ ਲਓ ਸਾਡਾ ਹਾਲ ਕੀ ਹੈ ਬੇਟਾ। ਕਾਰਨ ਕੀ ਲੜਾਈ ਦਾ? ਕਾਰਨ ਉਹ ਬੱਤੀ ਦੀ ਤਾਰ ਬੇਟਾ, ਬੱਤੀ ਦੀ ਤਾਰ ਹੀ ਗਈ ਆ। ਵੀ ਬੱਤੀ ਦੀ ਤਾਰ ਕਿਉਂ ਸੁੱਟੀ ਆ, ਕਿਉਂ ਸੁੱਟੀ ਆ, ਇਸੇ ਗੱਲੋਂ ਹੀ ਅਸੀਂ ਬੱਤੀ ਦੀ ਤਾਰ ਕਹੀ ਆ। ਮੈਂ ਬੂਹੇ 'ਚ ਖਲੋ ਗਈ ਹਾਂ, ਬੂਹੇ 'ਚ ਉਹਨਾਂ ਨੇ ਉੱਤੋਂ ਕੁੱਟ ਤੋਂ ਇੱਟ ਮਾਰਤੀ ਮੇਰੇ, ਮੈਂ ਮਾਹਾਂ ਬਚੀ। ਬਸ ਇੱਥੋਂ ਅਸੀਂ ਅੰਦਰ ਆ ਗਏ ਹਾਂ, ਅਤੇ ਉਹਨਾਂ ਨੇ ਅੰਦਰ ਆਣ ਕੇ ਹਮਲਾ ਕਰ। ਕਿੰਨੇ ਕੁ ਜਾਣੇ ਸੀ ਜਨਾਬ ਲੱਗਦਾ? ਉਹਨਾਂ ਨੇ ਫਿਰ ਪੁੱਛੋ ਤਾਂ 30 ਜਾਣੇ ਹੈਗੇ ਸੀ। ਇਹਨਾਂ ਦੇ ਪਰਿਵਾਰ ਸਾਰਾ ਆਇਆ ਸੀ, ਇਹਨਾਂ ਦਾ ਪ੍ਰੋਗਰਾਮ ਸੀ ਕੋਈ, ਅਤੇ ਇਹਨਾਂ ਨੇ ਆ ਰਿਸ਼ਤੇਦਾਰ ਵੀ ਨਾਲ ਪਵਾ ਲਏ। ਪੁਲਿਸ ਨੂੰ ਕੰਪਲੇਂਟ ਕੀਤੀ? ਪੁਲਿਸ ਨੂੰ ਕੀਤੀ ਅਸੀਂ, ਪੁਲਿਸ ਆਈ ਆ, ਪੁਲਿਸ ਆਈ ਆ ਤਾਂ ਫਿਰ ਹੀ ਬਚੇ ਅਸੀਂ ਬੇਟਾ, ਫਿਰ ਹੀ ਸਾਨੂੰ ਜਨਾਨੀਆਂ ਨੂੰ ਅੰਦਰੋਂ ਬਾਹਰ ਕੱਢਿਆ। ਕਾਹਦੇ ਨਾਲ ਹਮਲਾ ਕੀਤਾ? ਘਰ ਦੇ ਅੰਦਰ ਵੜੇ? ਘਰ ਦੇ ਅੰਦਰ ਬੇਟਾ, ਹਥਿਆਰ ਤਾਂ ਉਹਨਾਂ ਦੇ ਇੱਥੇ ਰਹਿ ਗਏ, ਬੂਹਾ ਤੋੜ ਕੇ ਅੰਦਰ ਵੜੇ, ਹਾਂਡੇ ਸੁੱਟ ਦਿੱਤੇ, ਸਾਰੀ ਚੀਜ਼ ਤੋੜ ਤੋੜ ਕੇ, ਬੱਤੀਆਂ ਬੰਦ ਕਰਕੇ ਫਿਰ ਅੰਦਰ ਸਾਡੇ ਆਏ, ਬੱਤੀਆਂ ਬੰਦ ਕਰ ਦਿੱਤੀਆਂ, ਅਤੇ ਫਿਰ ਸਾਡੇ ਉਹਨਾਂ ਜਦੋਂ ਪੁਲਿਸ ਆ ਗਈ ਆ, ਹਥਿਆਰ ਉਹਨਾਂ ਦੇ ਇੱਥੇ ਹੀ ਸਾਡੇ ਘਰ ਹੀ ਰਹਿ ਗਏ।
गंधाली लत ते मारी हस्पताल दाखिल बेटा उधर पुलिस मुलाजम ने दसिया कि दोवां धिरां वल्लों एक दूजे उत्ते पत्थरबाजी की गई मामले की जांच करके बनदी कार्रवाई की जाएगी। एक जी दो धिरां वल्लों आपस इन्हां दी लड़ाई हुई सी तार बिजली लत्थण करके दोवां धिरां वल्लों एक दूजे वल पत्थरबाजी की गई है जिस संबंधी इन्हां दे बयान लिखण लई गए सी मौके ते मौका वेरीफाइड है पत्थरबाजी चली है जी बाकी उन्हें कह रहे कि हस्पताल दाखिल ने असीं हस्पताल भी गए सी जिहड़ा सानूं नहीं मौके ते कोई मिलिया बनदी कार्रवाई करांगे जो भी एम एल आर आई। फिलहाल दोवां धिरां वल्लों एक दूजे उत्ते गंभीर इल्जाम लाए गए ने अते इंसाफ दी मंग कीती जा रही है।